اکھیں صاف کر کے صلوات پڑھو والے محمد. مجلس دی قبولیت و محنت واسطے صلوات. بارہویں آقا سرکار قائم آل محمد علیہ السلام دے ظہور واسطے, بیماراں دی شفا یابی واسطے اگلے پچھلے با جماعت صلوات پڑھو. صلوات ایسی عظیم عبادت ہے, کائنات دے کسے کام وچ لا شریک بادشاہ شریک نہیں ہوندا. ایک کائنات وچ واحد درود ایسی عبادت ہے جن دے وچ لا شریک وی شریک ہو جاندا. اس واسطے اس نو معمولی عبادت نہ سمجھو, بہت بڑی عبادت ہے, بہت عظیم عبادت ہے. جویں حسین سخی ہے, جس طرح حسین دا مقام بلند ہے, بلند آواز نال صلوات پڑھو محمد. نعرہ تکبیر, اللہ اکبر. کائنات دا خالق بہت بلند ہے, جویں خالق بلند ہے, اللہ دا نام چون نال دس نیکیاں ملدیاں, دس درجے بلند ہوندن, دس گناہ معاف ہوندن. بابا زی بلند نام چاو, نعرہ تکبیر, اللہ اکبر, نعرہ رسالت یا رسول اللہ, نعرہ رسالت یا رسول اللہ. حلال حرام دی پہچان, دوویں ہاتھ بلند کر کے نعرہ حیدری, پھر بھی نعرہ حیدری, حسینیت حسینیت, یزیدیت یزیدیت. دوواں جہاناں دی سین دے دشمناں تے لعنت, باواز بلند صلوات. جناب ہے نا اجازت, نوکری شروع کریے. اعوذ باللہ من الشیطان الرجیم, بسم اللہ الرحمن الرحیم. الحمد للہ رب العالمین والعاقبۃ للمتقین والجنۃ للموحدین والنار للموالدین والصلاۃ والسلام علی من کان نبیا وآدم بین الماء والتین الذي كلا في شانه وما أرسلناك إلا رحمة للعالمين. صلوات. والصلاة والسلام على خيره ووصيه وابن عمه وبارس علمه علم الأولين والآخرين امامنا وامام المتقين امير المؤمنين. صلوات. والصلاة والسلام على سيد دل جليلة
خدم دل معصوم دل محروم دے ان حق میراث ابیہا وکالت سبت الایام مصائب لانها وسبت على الایام سرنا لیا لیا والصلاة والسلام على حسن المعصوم المسموم المدفون في الأرض مدينة وعلى حسين المظلوم مقتول في الأرض كربلاء بغير جرم ولا خدا الذي جسمه ريان وحرمه أسير في الكوفة والشام وقال في وقت ودائه من الخيام يا زينب ويا أم كلثوم ويا فضة ويا سكينة عليكن مني السلام ولا لعنة الله على أعدائهم ملعونين أجمعين من يومنا هذا إلى يوم الدين رب اشرح لي صدري ويسر لي أمري واحلل عقدة من لساني يفقه قولي أما بعد فقد قال رسول الله صلى الله عليه وآله وسلم الحسين مني وأنا من الحسين صلوات خلق عالم تساں جمی مومنین دا مجلس حاضر ٹر آیا بانیان مجلس دی بچھائی ہوئی صف ماتم تمام ذاکرین دے لفظ فضائل و مصائب آل محمد بمائے مائے حقیر دی ٹوٹی پھوٹی ڈوٹی دے بارہویں کریم آقا دے دربار عالی چ عبادت چ شامل فرماوے اللہ سانو ساریاں نوں نمازی بناوے صحیح معنی چ حسینی بناوے اور دہاڑے حشر دے سانو ویکھ کے محمد و آل محمد کم از کم میرا اللہ ساڈا کردار ایہو جہا ہو جائے سانو دہاڑے حشر دے محمد و آل محمد ویکھ کے فرماؤن اے ساڈا آزادار ہے اے ساڈا شیعہ اے ساڈا حکمدار ہے میرا اللہ مریے تے حسین حسین کریں دے اٹھی ویے تے علی علی کریں دے دہاڑے حشر دے پنجاں تے باراں دا دامن نجات ہوئے اساں گناہگاراں دا ہاتھ ہوئے او ویڑے صدا آباد رہن جتھاں آل محمد دا ذکر ہوئے خوش نصیب نو بندے جڑے آل محمد دا ذکر سن دین ذکر کر دین ذکر دا اہتمام کر دین کولو نہیں پیادا فرمانے پیغمبر ہے آل حسین منی و انا من الحسین حسین میرے چوں ہے تے میں حسین چوں ہاں کون حسین مہر نبوت دا شاہ سوار حسین پوری کائنات چ ہر بندے نوں پتا ہے حسن بادشاہ دوسرے امام
ਲੇਕਿਨ ਹੁਸੈਨ ਉਹ ਅਜ਼ੀਮ ਹਸਤੀ ਹੈ। ਲੋਕਾਂ ਪੁੱਛਿਆ ਇਮਾਮ ਹਸਨ ਅਲੈਹ ਸਲਾਮ ਨੂੰ, ਮੌਲਾ ਜਦੋਂ ਬਾਬਾ ਦੋਹਾਂ ਦਾ ਇੱਕ ਹੈ, ਅੰਮਾ ਦੋਹਾਂ ਦੀ ਜ਼ਹਰਾ ਹੈ, ਨਾਨਾ ਦੋਹਾਂ ਦਾ ਰਸੂਲ ਹੈ, ਬਤ ਤੁਸਾਂ ਅਮੀਰ ਕਿਉਂ ਹੋ, ਹੁਸੈਨ ਗਰੀਬ ਕਿਉਂ ਹੈ, ਤੁਸਾਂ ਅਮੀਰ ਕਿਉਂ ਹੋ? ਮੁਸਕੁਰਾ ਕੇ ਫਰਮਾਉਂਦੇ ਨੇ, ਮੈਂ ਅਮੀਰ ਇਸ ਵਾਸਤੇ ਹਾਂ ਮੇਰੇ ਬਰਾ ਦਾ ਨਾਂ ਹੁਸੈਨ ਹੈ। ਅਮੀਰ ਇਸ ਵਾਸਤੇ ਹਾਂ ਮੇਰੇ ਬਰਾ ਦਾ ਨਾਂ ਹੁਸੈਨ ਹੈ, ਜਿਹਨੂੰ ਹਸਨ ਬਾਦਸ਼ਾਹ ਵੀ ਜਿਹਦੀ ਅਮੀਰੀ 'ਤੇ ਫਖਰ ਕਰੇ, ਹਸਨ ਜਿਹਾ ਅਮੀਰ ਜਿਹਦੀ ਅਮੀਰੀ 'ਤੇ ਫਖਰ ਕਰੇ ਉਸਨੂੰ ਹੁਸੈਨ ਆਖਦੇ ਨੇ। ਔਰ ਜਬਰੀਲ ਅਰਜ਼ ਕੀਤੀ, ਪਰਵਰਦਿਗਾਰ ਆਲਮ ਅੱਜ ਮੈਨੂੰ ਉਹ ਜੰਨਤ ਵਿਖਾ ਜਿਹੜੀ ਤੂੰ ਅਤਾ ਕੀਤੀ ਹੈ ਅਤੇ ਹੁਸੈਨ ਹਾਸਿਲ ਕੀਤੀ। ਜਾਗਦੇ ਬੈਠੇ ਹੋ, ਮੇਰਾ ਅੱਲਾਹ ਅੱਜ ਮੈਂ ਜਬਰੀਲ ਨੂੰ ਉਹ ਜੰਨਤ ਵਿਖਾ ਜਿਹੜੀ ਤੂੰ ਦਿੱਤੀ ਹੈ ਅਤੇ ਹੁਸੈਨ ਲਈ ਹੈ। ਆਵਾਜ਼ ਆਈਏ, ਮੰਗ ਕਿਤਨੀ ਤੱਕ ਤੇ ਪਰਵਾਜ਼ ਮੰਗਦਾ ਹੈ। ਜਬਰੀਲ ਆਖਿਆ, ਮੇਰਾ ਅੱਲਾਹ ਅੱਗੇ ਮੇਰੀ ਥੋੜ੍ਹੀ ਪਰਵਾਜ਼ ਹੈ, ਕੋਈ ਥੋੜ੍ਹੀ ਤਾਕਤ ਹੈ, ਕੋਈ ਘੱਟ ਤਾਕਤ ਹੈ? ਆਵਾਜ਼ ਆਇਆ, ਨਹੀਂ, ਉਹ ਸਿਰਫ ਯੂਸਫ ਦੇ ਖੂਹ ਤੱਕ ਹੈ, ਉਹ ਸਿਰਫ ਯੂਸਫ ਦੇ ਖੂਹ ਤੱਕ ਹੈ, ਹੋਰ ਮੰਗ। ਫਰਮਾਇਆ, ਅੱਲਾ ਜਿਤਨਾ ਇਜ਼ਾਫਾ ਫਰਮਾਵੇ। ਫਰਮਾਇਆ, ਜਾ, ਇਸ ਤੋਂ ਦੁੱਗਣੀ ਪਰਵਾਜ਼ ਅਤਾ ਕੀਤੀ। ਜਬਰੀਲ ਜੰਨਤ ਦਾ ਸੈਰ ਸ਼ੁਰੂ ਕੀਤਾ, ਜੰਨਤ ਦਾ ਸੈਰ ਕਰਦਾ ਰਿਹਾ, ਜੰਨਤ ਦਾ ਸੈਰ ਕਰਦਾ ਰਿਹਾ, ਜੰਨਤ ਦਾ ਸੈਰ ਕਰਦਾ ਰਿਹਾ 75 ਸਾਲ। ਕੁਝ ਬੰਦਿਆਂ ਦਿਨ 75,000 ਸਾਲ, ਹੋ ਸਕਦਾ 75,000 ਸਾਲ ਵੀ ਹੋਵੇ, ਲੇਕਿਨ 75 ਸਾਲ ਜਦੋਂ ਜੰਨਤ ਦੀ ਸੈਰ ਕੀਤੀ ਨਾ, ਦਿਲ 'ਚ ਸੋਚਿੰਦਾ ਹੈ ਮੇਰਾ ਅੱਲਾ ਬੜੀ ਸੈਰ ਕੀਤੀ ਹੈ, 75 ਸਾਲ ਗੁਜ਼ਰ ਗਏ, 5 ਬਾਕੀ ਨੇ, ਜੰਨਤ ਮੁੱਕ ਗਈ ਹੈ। ਜਾਂ ਮੋਢੇ ਨਾਲ ਲੋਭਾ ਹੂਰ ਦੀ ਆਵਾਜ਼ ਆਈ ਹੈ, ਜਬਰੀਲ ਅਜੇ ਤਾਂ ਤੂੰ ਹੁਸੈਨ ਦੇ ਪੰਨ ਲਾਣੀ ਮਾਂ ਫਿਜ਼ਾ ਦਾ ਵਿਹੜਾ ਵੀ ਕਰਾਸ ਨਹੀਂ ਕੀਤਾ। ਇਹਨਾਂ 75 ਸਾਲਾਂ 'ਚ ਤੂੰ ਤਾਂ ਅਜੇ ਫਿਜ਼ਾ ਦਾ ਵਿਹੜਾ ਕਰਾਸ ਨਹੀਂ ਕੀਤਾ। ਅਜ਼ਮਤ ਹੁਸੈਨ ਤੇ ਬਾਬਾ ਦੇ ਬੁਲੰਦ ਸਲਵਾਤ। ਮੇਰੇ ਬਾਅਦ ਭਾਈਜਾਨ ਵੀ ਪੜ੍ਹਨਾ ਹੈ, ਬਸ ਫਜ਼ੈਲ ਦੀ ਡਿਊਟੀ ਹੋ ਗਈ। ਆਓ ਕੋਸ਼ਿਸ਼ ਕਰੀਏ, 18 ਜੇਠ ਹੈ, ਅੱਜ ਦਾ ਦਿਨ ਹਾ 10 ਮੁਹਰਮ ਵੀ ਹਾ। ਲੋਕ ਇਤਰਾਜ਼ ਕਰਦੇ ਨੇ, ਸ਼ੀਆ ਰੋਜ਼ ਰੋਂਦੇ ਨੇ, ਸ਼ੀਆ ਰੋਜ਼ ਮਾਤਮ ਕਰਦੇ ਨੇ। ਮੈਂ ਤਾਂ, ਸਾਡੀ ਖੁਸ਼ਨਸੀਬੀ ਹੈ, ਅਸਾਂ ਆਲੇ ਮੁਹੰਮਦ ਦੀ ਖੁਸ਼ੀ 'ਤੇ ਖੁਸ਼ ਹਾਂ, ਉਹਨਾਂ ਦੇ ਗਮ 'ਚ ਗਮਗੀਨ ਹਾਂ, ਔਰ ਹਰ ਦਿਨ ਅਸਾਂ ਮਨਾਉਂਦੇ ਹਾਂ। ਇਸ 18 ਜੇਠ ਦੀ ਨਿਸਬਤ 10 ਮੁਹਰਮ ਨਾਲ ਹੈ, ਚੂੰਕਿ 61 ਹਿਜਰੀ ਆ, 10 ਮੁਹਰਮ ਆ, 18 ਜੇਠ ਦਾ ਦਿਨ ਆ। ਇਸ ਵਾਸਤੇ ਅਸਾਂ ਇਸ ਦਿਨ ਨੂੰ ਵੀ ਨਹੀਂ ਭੁੱਲੇ। ਅੱਜ ਦਾ ਦਿਨ 10 ਮੁਹਰਮ ਤੋਂ ਘੱਟ ਨਹੀਂ, ਬਲਕਿ 10 ਮੁਹਰਮ ਹੀ ਹੈ। ਮੇਰੇ ਵਤਨ ਦੇ ਸ਼ਰੀਫੋ, ਅੱਜ ਵਾਲੀ ਜਿਹੜੀ ਰਾਤ ਗੁਜ਼ਰੀ ਹੈ ਨਾ, 10 ਮੁਹਰਮ ਵਾਲੀ ਰਾਤ, ਮੈਂ ਤਾਂ ਅੱਜ ਨੂੰ ਵੀ 10 ਮੁਹਰਮ ਹੀ ਆਖ ਸਕਾਂ, ਕਿਉਂਕਿ 18 ਜੇਠ ਆ ਉਸ ਦਿਨ ਵੀ। 10 ਮੁਹਰਮ ਵਾਲੀ ਰਾਤ ਗੁਜ਼ਰੀ ਹੈ ਨਾ, ਜਦੋਂ ਅੱਧੀ ਰਾਤ ਹੋਈ ਹੈ ਨਾ, ਹੁਸੈਨ ਬਾਦਸ਼ਾਹ ਹਰ ਖੈਮੇ 'ਚ ਗਏ, ਜਿਸ ਜਿਸ ਖੈਮੇ 'ਚ ਗਏ, ਸੈਨ ਸਕੀਨਾ ਨਾਲ ਨਾਲ ਏ। ਅੱਧੀ ਰਾਤ ਥਈ ਹੈ ਨਾ, ਰੋ ਕਹਿ ਦੇਣ, ਮੇਰੀ ਦੀ ਅੱਧ ਰਾਤ ਥੀ ਗਈ ਹੈ, ਥੱਕ ਪਈ ਹੁਸੈਨ, ਪਿਓ ਦਾ ਹੱਥ ਚੁੰਮ ਕਹਿ ਦੀਏ, ਬਾਬਾ ਜਿਸ ਧੀ ਨਾਲ ਤੇਰੇ ਜਿਹਾ ਬਾਬਾ ਹੋਵੇ ਉਹ ਥੱਕਦੀ ਆ, ਬਾਬਾ ਮੇਰੀ ਮਾਸ਼ਰ ਤੋੜੇ ਵੀ ਜ਼ਿੰਦਗੀ ਹੋਵੇ ਆ, ਤੂੰ ਮੇਰੇ ਨਾਲ ਹੋਵੇ ਆ, ਕਦੇ ਸਕੀਨਾ ਨਾ ਥੱਕਸੀ। ਟੁਰਦੇ ਹੋਏ ਬਹਿਣ ਦੇ ਖੇਮੇ 'ਚ ਆਇਨ, ਮੇਰੀ ਆਲੀ ਹਸੈਨ ਚਾਦਰ ਵਿੱਚ ਆਈਏ, ਹੁਸੈਨ ਚਾਦਰ 'ਤੇ ਬਹੁ, ਸ਼ਬੀਰ ਬੈਠਣ, ਬਿਰਾ ਦਾ ਹੱਥ ਚੁੰਮ ਕੇ ਦੀ ਅੰਮਤ ਜਾਇਆ। ਜਿਵੇਂ ਜਿਵੇਂ ਰਾਤ ਗੁਜ਼ਰਦੀ ਹੈ ਨਾ, ਯਜ਼ੀਦ ਦੀਆਂ ਫੌਜਾਂ ਆਉਂਦੀਆਂ, ਫੌਜ ਆਉਂਦੀ ਏ, ਦੂੜ ਉੱਡਦੀ ਏ, ਕਰਬਲਾ ਦਾ ਜੰਗਲ ਹਲਦਾ ਏ, ਕਰਬਲਾ ਥੋੜ੍ਹਾ ਹਲਦਾ ਏ, ਅਲੀ ਦੀਆਂ ਧੀਆਂ ਦੇ ਦਿਲ ਜ਼ਿਆਦਾ ਹਲਦੇ ਨੇ। ਬਿਰਾ ਦਾ ਗਲ ਚੁੰਮ ਕੇ ਦੀ ਹੁਸੈਨ, ਵੇਖੇ ਨਾ ਜਦੋਂ ਕੋਈ ਲਸ਼ਕਰ ਆਉਂਦਾ ਏ, ਜ਼ਮੀਨ ਕੰਬਦੀ ਏ, ਜ਼ਮੀਨ ਥੋੜ੍ਹੀ ਕੰਬਦੀ ਏ, ਮੇਰਾ ਦਿਲ ਜ਼ਿਆਦਾ ਕੰਬਦਾ ਏ। ਇਹ ਜਿਤਨੇ ਕਮੀਨੇ ਇਹਨਾਂ 'ਚ ਕੋਈ ਤੇਰਾ ਲੱਗਦਾ ਵੀ ਹੈ,
سیدہ دے نعیمہ دی جائی سارے تیرے براد خون دے پیاسے رو کے دی انج کر کوئی سجن بلا کوئی لگدا بلا جڑا آوے ہا جندے آمنل توں بچ جائے مینوں یقین ہاں توں بچ گیا میرا برکہ بچ ویسی سیدہ دے اما دی جائی میرا اکبر جیوے میرا غازی جیوے او میرے آن محمد جے بنے جے جیون میرا قاسم جا بھتیجا جیوے انہاں دے ہوندے میری کہیں تے تک نہیں پوندی بی بی ادی وقت بھی سوچنا متاں کوئی رہ گیا ہویا ٹھڈا سا بھر کے حسین دا اما دی جائی ہاں ہے بسرے دے رہنا لائے نام سعید ہے اما دی جائی ایک بڑی وڈی مجبوری ہے بی بی ادی حسین کیا مجبوری اما دی جائی سات بھیڑن تے اکلا سعید سہارا ہے نالے ہوندی نمی نمی شادی ہوئی ہے میں انہوں کیویں بلاواں براد ہاتھ چم کیا دیے خات توں جا لکھ تلے دستخط میں زینب کرے نہیں آلو میرا اللہ اجرک من اللہ خات توں لکھ تلے دستخط میں زینب کرے نہیں شبیر صاحب ماریا عباس جی سردار کاغذ قلم لایا میرے مولا خط لکھنا شروع کیتا سعید میں بدے ہوئے احرام توڑ چھوڑے سعید 28 رجب نو میں مدینہ چھوڑ دیتا ہے سعید 2 دا میں کربلا آ گیا سعید 7ویں دا ساڈا پانی بندے سعید میں تینوں کدے خط نہ لکھا میں کلا نہیں میرے نال زینب ہے میں کلا نہیں میرے نال کلثوم ہے میں کلا نہیں میرے نال رقیہ ہے میں کلا نہیں میرے نال سکینہ ہے سعید منت لاویا جے اپڑ سنگیا ضرور اپنے میرے مولا خط دا لفافہ بند کیتا تلے میری علی حسین دستخط کیتے سے حق المار کا دن جان جی مولا میرے قریبا جان قریبا جی مولا حکم فرمائے انج کر میں جو لازد مہمانا منت لا میرا ایک خط بسرے سعید نو دیا دوویں ہاتھ جوڑ کے دا مولا انج کیوں نہیں آدے تیرا خون نجس ہے انج کیوں نہیں آدے تیرا رنگ کالا ہے انج کیوں نہیں آدے تیرا خون اسا اپنے خون شامل نہ ہومن دے سا جان دا متھا چم کے شبیر فرمیندے جان میں امام ہومن دے ناتے نال وعدہ کرے نا تو میرے اکبر دے رلے شہید ہو سیں تو میرے قاسم دے رلے شہید ہو سیں نالے میں اماما میں زمین دیاں تنابا چھک دے سا وعدہ کرے نا جتنی دیر تو نہ آیا میں جنگ دا آغاز نہ کرے سا تر پیاس جان منزل با منزل سفر کریں دا ہویا میرے وطن دے شریف و تحجدہ نا وقت سعید آ گئے جان آیا سعید بوتے دکل باپ کیتا ادا کون ادا میں جانا بوا لہایاس ادا کڑی جا تو آئے ادا میں کربلا تو آیا حسین نو جاننا ہے لفظ حسین سنے سعید دا چہرہ گلاب دے پھول وان کھڑیا دوویں ہاتھ جوڑ کے دا بسم اللہ جڑا وارث تطہیر ہے جڑا بتول دا پتر ہے جڑا زہرا دا چن ہے جڑا علی دا پتر ہے میں تے نوکر ہوں حسین دا ادا اے تیرے مولا خط دیتا ہے ممبر دی قسم ہے خط ایویں چمدا ہے جویں قاری قرآن چمدا ہے اکھی نہ لاندا ہے سینے نہ لاندا ہے ادا گھوڑے تو ہٹھا لے آ پانی پی کھانا کھا میرا مہمان بن رو کے دا نا سعید میرے گھوڑے دی واگ چھوڑ پانی میں ادو پیونا ہے جدا اصغر پیتا پانی میں تاں پیونا ہے جدا سکینہ پیتا پانی میں تاں پیونا ہے جدا زینب پیتا پانی ہوں ویلے پینا ہے جدا کلثوم کیتا بس میرے گھوڑے دی واگ چھوڑ دے تینوں کیڑا پتا ہے کربلا دے جنگل چ علی دیاں دھیاں دے وال کھلے اجرک من اللہ اجرک من اللہ بڑی مقبول مجلس شالہ بس دے رہو کربلا دے جنگل چ علی دیاں دھیاں دے وال کھلن بس میرے گھوڑے دی واگ چھوڑ ایویں خط چا کے نا چمدا ہویا ٹردا ہویا ماں کو لے ادا اماں اماں تینوں روز نہ وعدا حسین وڈا لج پالے حسین وڈا کریم ہے بتول دا چن بڑا لج پالے آ ویکھ ہن اکبر دی شادی کیتی ہو سی نا شادی دے کیتے حسین بادشاہ خط لکھیا ہے
ਮਾਦੀ ਜਲਦੀ ਨਾਲ ਖਤ ਖੋਲ ਕੇ ਸੁਣਾਉਣ। ਉਹ ਮੇਰੇ ਵਤਨ ਦੇ ਸ਼ਰੀਫੋ, ਸਈਦ ਖਾਦਾ ਲਿਫਾਫਾ ਚਾ ਕੀਤਾ, ਮੂੰਹ ਤੇ ਮੌਤ ਦੀ ਸਰਦੀ ਆ ਗਈ, ਦੀਵਾਰਾਂ ਨਾਲ ਟੱਕਰਾਂ ਮਾਰਨ ਲੱਗ ਗਿਆ। ਮਾਦੀ ਸਈਦ ਕੀ ਬਣਿਆ? ਅਕਬਰ ਦੀ ਸ਼ਾਦੀ ਦਾ ਖਤ ਹੈ, ਤੂੰ ਰੋਂਦਾ ਬੈਠਾ ਹੈ। ਰੋਕਿਆਦਾ ਮਾਂ ਨਹੀਂ, ਖਤ ਅਕਬਰ ਦੀ ਸ਼ਾਦੀ ਦਾ। ਉਹ ਗਿਆ ਯਮੜੀ ਉੱਜੜ ਮਦੀਨਾ, ਮੈਨੂੰ ਮਦਦ ਕੀਤੇ ਪਿਆ ਸਦਦਾ ਏ ਅਸਮਤ ਦਾ ਪਾਕ ਨਗੀਨਾ। ਵਸਦੇ ਰਹੋ, ਮੈਨੂੰ ਮਦਦ ਕੀਤੇ ਪਿਆ ਸਦਦਾ ਏ ਅਸਮਤ ਦਾ ਪਾਕ ਨਗੀਨਾ। ਰੋ ਰੋ ਕੇ ਆਦਾ ਮਜਬੂਰੀ ਬਣ ਗਈ ਮੁਰਸ਼ਦ ਤੇ, ਆਇਆ ਭੰਵਰ ਚ ਪਾਕ ਸਫੀਨਾ। ਜਿਹੜੀ ਮਾਤਮ ਵਾਲੀ ਗੱਲ ਆ, ਰੋ ਰੋ ਕੇ ਆਦਾ ਇਸ ਖਾਦੀਆਂ ਆਖਰੀ ਸਤਰਾਂ ਤੇ, ਉਹ ਮੇਰੀ ਕੀਤੀ ਏ ਮਿੰਨਤ ਸਕੀਨਾ। ਸਕੀਨਾ ਰੋ ਰੋ ਕੇ ਆਦੀ ਆ, ਚਾਚਾ ਸਈਦ ਮੇਰਾ ਬਾਬਾ ਇਕੱਲਾ ਰਹਿ ਗਈ। ਉਹ ਚਾਚਾ ਸਈਦ ਅੱਪੜ ਸੰਘਿਆ ਜ਼ਰੂਰ ਆਪਣੇ ਮਾਂ ਦੀ ਸਈਦ ਤੇਰਾ ਕਿਆ ਇਰਾਦਾ? ਅਦਾ ਅੰਮਾ ਹੋ ਹੀ ਨਹੀਂ ਸੰਗਦਾ, ਮੁਰਸ਼ਦ ਤੇ ਔਖੀ ਬਣੀ ਹੋਵੇ, ਨੌਕਰ ਨਾ ਮੰਜੇ। ਅਤੇ ਆਵਾਜ਼ ਇਨਕਾਰ, ਆਖਰੀ ਵਾਰ ਨਾ ਬੀਵੀ ਕੋ ਮਿਲਾ, ਜਿਹੜੀ ਚੰਦ ਦੇ ਵਾੜ ਤੋਂ ਤੇਰੇ ਘਰ ਮਹਿਮਾਨ ਹੈ। ਉਹ ਮੇਰੇ ਵਤਨ ਦੇ ਸ਼ਰੀਫੋ, ਮੰਜ਼ਰ ਮਰ ਜਾਣ ਵਾਲਿਆਂ ਨੇ, ਕਮਰੇ 'ਚ ਦਾਖਲ ਹੋਇਆ ਕਿਆ ਡਿੱਠਾ ਹੈ? ਪਲੰਗ 'ਤੇ ਨਹੀਂ, ਮਸਨਤ 'ਤੇ ਨਹੀਂ, ਮਿੱਟੀ 'ਤੇ ਰੋਂਦੀ ਬੈਠੀ ਹੈ। ਲਾਲ ਨਹੀਂ ਕਾਲਾ ਲਿਬਾਸ ਪਾਈ ਬੈਠੀ ਹੈ, ਦੀਵਾਰਾਂ ਨਾਲ ਟੱਕਰਾਂ ਮਾਰ ਮਾਰ ਕੇ ਦੀਏ, ਕੀ ਕਰਾਂ ਵਸ ਨਹੀਂ ਲੱਗਦਾ, ਕੀ ਕਰਾਂ ਵਸ ਨਹੀਂ ਲੱਗਦਾ, ਆਵਾਂ ਤਾਂ ਜ਼ਰੂਰ ਹਾਂ, ਮੇਰਾ ਵਸ ਨਹੀਂ ਚੱਲਦਾ। ਸਈਦਾ ਦਾ ਆਪਣੀਆਂ ਛੋੜ ਮੇਰੀ ਸੁਣ, ਮੈਂ ਹੁਸੈਨ ਬਾਦਸ਼ਾਹ ਦਾ ਗੁਲਾਮ ਹਾਂ, ਉਹ ਮੈਂ ਕਰਬਲਾ ਵਾਲੇ ਸਈਦਾਂ ਦਾ ਨੌਕਰ ਹਾਂ, ਮੈਂ ਤੈਨੂੰ ਤਲਾਕ ਪਿਆ ਦੇਣਾ, ਵੰਜ ਆਪਣੇ ਪੇਕੇ ਘਰ ਤੁਰ ਜਾ। ਅਦੇ ਸਈਦ ਤੁਵੇਂ ਲੁਕੋਇਆ, ਮੈਂ ਵੀ ਤੇਰੇ ਤੋਂ ਲੁਕੇਂਦੀ ਰਹੀ ਹਾਂ, ਜਿਵੇਂ ਤੂੰ ਹੁਸੈਨ ਦਾ ਨੌਕਰ ਹੈ, ਇਵੇਂ ਮੈਂ ਜ਼ੈਨਬ ਦੀ ਨੌਕਰ ਹਾਂ, ਮੈਂ ਕੁਲਸੂਮ ਦੀ ਨੌਕਰ ਹਾਂ, ਤੂੰ ਵੀ ਲੁਕੇਂਦਾ ਰਿਹਾ ਹੈ, ਮੈਂ ਹੀ ਤੇਰੇ ਤੋਂ ਲੁਕੇਂਦੀ ਰਹੀ ਹੈ। ਅੱਲਾ ਦਾ ਨਾਂ ਹੈ ਜਿਨ ਆਪ ਪਿਆ ਵਹਿਣਾ ਹੈ, ਮੈਨੂੰ ਹੀ ਨਾਲ ਗਿਨੀ ਵਾਂਝ, ਮੈਂ ਅਲੀ ਦੀਆਂ ਧੀਆਂ ਦੇ ਰੱਲੇ, ਮੈਂ ਜ਼ੈਨਬ ਅਤੇ ਕੁਲਸੂਮ ਦੇ ਰੱਲੇ ਕੈਦ ਹੋ ਸਾਂ। ਅਦਾ ਆ ਚੜਾ ਘੋੜੇ 'ਤੇ, ਮੇਰੀ ਤੇਰੇ ਬਗੈਰ ਨਹੀਂ ਨਿਭਦੀ। ਬਸ ਮੇਰੇ ਵਤਨ ਦੇ ਸ਼ਰੀਫੋ, ਤਪ ਗਈ ਰੇਤ, ਆ ਚੜਿਆ 10 ਮੁਹਰਮ ਦਾ ਦਿਨ, ਸਈਦ ਘੋੜਾ ਤੁਰਿਆ, ਘੋੜਾ ਟੁਰਿਆ ਨਾ, ਰੋ ਕੇ ਆਦੀ ਸਈਦ ਮੈਂ ਰਾਤ ਇੱਕ ਅਜੀਬ ਖਾਬ ਡਿੱਠਾ ਹੈ, ਅੱਲਾ ਦੇ ਨਾਂ ਤੇ ਮੈਨੂੰ ਤਾਬੀਰ ਦੱਸੇ ਨਾ। ਆਦਾ ਹਾਂ ਸੁਣਾ, ਕਿਹੜਾ ਖਾਬ ਡਿੱਠਾ ਹੈ? ਤੜਪ ਕੇ ਆਦੀ ਸਈਦ, ਕੋਈ ਕਰਬਲਾ ਦਾ ਜੰਗਲ ਹੈ, ਕੋਈ ਕੁਰਾਨ ਹੈ ਜਿਹੜਾ ਖੂਨ 'ਚ ਲੁੜਦਾ ਵਧਾ ਹੈ, ਆਸੋ ਪਾਸੋਂ ਕੋਈ ਤੀਰ ਮਰੇਂਦਾ ਹੈ, ਕੋਈ ਤਲਵਾਰ ਮਰੇਂਦਾ ਹੈ, ਕੋਈ ਨੇਜ਼ਾ ਮਰੇਂਦਾ ਹੈ, ਕੋਈ ਆਦਾ ਮਾਰੋ ਆ ਇਹਦਾ ਕੋਈ ਨਹੀਂ ਰਿਹਾ, ਕੋਈ ਆਦਾ ਮਾਰੋ ਆ ਇਹਦਾ ਗਾਜ਼ੀ ਟੁਰ ਗਿਆ, ਕੋਈ ਆਦਾ ਮਾਰੋ ਆ ਇਹਦਾ ਅਕਬਰ ਟੁਰ ਗਿਆ ਹੈ। ਆਦਾ ਇਹ ਖਾਬ ਮੈਂ ਵੀ ਡਿੱਠਾ ਹੈ, ਅੱਲਾ ਕਰਿਆ ਸ਼ਾਲਾ ਤਾਬੀਰ ਨੇਕ ਹੋਵੇ। ਜਿਵੇਂ ਜਿਵੇਂ ਘੋੜਾ ਟੁਰੇਂਦਾ ਨਾ, ਰੋ ਕਹਿ ਦੇ ਘੋੜਾ ਹੌਲੇ ਟੋਰ, ਆਖਰ ਮੈਂ ਮਸਤੂਰ ਹਾਂ, ਮੈਂ ਥੱਕ ਵੈਸਾਂ। ਜਦੋਂ ਸਈਦ ਦਾ ਘੋੜਾ ਕਰਬਲਾ ਦੀ ਹਦੂਦ 'ਚ ਆਇਆ ਨਾ, ਰੋ ਕਹਿ ਦੇ ਸਈਦ ਅੱਲਾ ਦਾ ਨਾਂ ਏ, ਘੋੜਾ ਤੇਜ਼ ਬਜਾ, ਸਈਦ ਘੋੜਾ ਤੇਜ਼ ਬਜਾ। ਹੈਰਾਨ ਹੋ ਕਹਿ ਦੇ ਅੱਗੇ ਤਾਂ ਆਦੀਆਂ, ਮੈਂ ਮਸਤੂਰ ਹਾਂ, ਮੈਂ ਥੱਕ ਵੈਸਾਂ, ਘੋੜਾ ਹੌਲੇ ਟੋਰ, ਹੁਣ ਕੀ ਬਣਿਆ, ਕਿਉਂ ਆਦੀਏ ਘੋੜਾ ਤੇਜ਼ ਬਜਾ? ਰੋ ਕਹਿ ਦੇ ਤੇਰੇ ਕੰਨਾਂ 'ਤੇ ਕੋਈ ਆਵਾਜ਼ ਨਹੀਂ ਪਾਉਂਦੀ, ਗੌਰ ਨਾਲ ਸੁਣ, ਕੋਈ ਗਰੀਬ ਪਿਆ ਦਈ, ਹਲ ਮਿੰਨਾ ਸਰੇ ਅਨਸੁਰੋ ਨਾ, ਹੇ ਕੋਈ ਜਿਹੜਾ ਮੈਂ ਗਰੀਬ ਦੀ ਮਦਦ ਕਰੇ, ਹੇ ਕੋਈ ਜਿਹੜਾ ਰਸੂਲ ਦੀਆਂ ਧੀਆਂ ਅਤੇ ਨੂੰਹਾਂ ਨੂੰ ਪਤਨ ਪਹੁੰਚਾਵੇ, ਹੇ ਕੋਈ ਜਿਹੜਾ ਗਰੀਬਾਂ ਦੇ ਪਰਦੇ ਬਣਾਵੇ। ਬਸ ਮੇਰੇ ਵਤਨ ਦੇ ਸ਼ਰੀਫੋ, ਘੋੜਾ ਇਵੇਂ ਟੁਰਿਆ ਹੈ, ਜ਼ੌਜਾ ਸਈਦ ਘੋੜੇ ਤੋਂ ਲੱਥੀ ਹੈ, ਉਦੋਂ ਮੇਰੀ ਆਲੀ ਹਸੈਨ ਦੋਵੇਂ ਹੱਥ 'ਚ ਆਏ, ਆਸਮਾਨ ਦਾ ਮੂੰਹ ਕਰ ਗਿਆ ਦੀ, ਮੇਰਾ ਅੱਲਾ ਮੈਂ ਅਲੀ ਦੀ ਧੀਆਂ, ਅੱਜ ਤਾਈਂ ਕਾਇਨਾਤ 'ਚ ਜਿਹੜਾ ਸਵਾਲੀ ਮੇਰੇ ਬੂਹੇ 'ਤੇ ਆਇਆ ਮੈਂ ਖਾਲੀ ਨਹੀਂ ਬੁਲਾਇਆ, ਹੁਣ 7ਵੀਂ ਦਾ ਸਾਡਾ ਪਾਣੀ ਬੰਦ ਹੈ, ਇਨਸ਼ਾਅੱਲਾ ਸਈਦ ਦੀ ਬੀਵੀ ਪਾਣੀ ਨਾ ਮੰਗੇ। ਉਹ ਮੈਂ ਸਾਕੀਏ ਕੌਸਰ ਦੀ ਧੀਆਂ, ਉਹ ਮੇਰੇ ਬਿਰਾ ਮਾਰੇ ਗਏ, ਉਹ ਮੇਰੇ ਪੁੱਤਰ ਮਾਰੇ ਗਏ, ਜੇ ਸੋਜਾ ਸਈਦ ਪਾਣੀ ਮੰਗਿਆ ਮੈਂ ਕਿੱਥੋਂ ਪਾਣੀ ਦੇਸਾਂ, ਮੈਂ ਸਾਕੀਏ ਕੌਸਰ ਦੀ ਧੀਆਂ। ਕੋਈ ਆਦੀਏ ਆ ਬਰਜਾਈ ਬਹਿ, ਕੋਈ ਅਧਿਆ ਮਾਮੀ ਬਹਿ, ਕੋਈ ਅਧਿਆ ਭੇਣ ਬਹਿ,
ਵੱਡੇ ਇਸਤਕਬਾਲ ਕੀਤੇ ਨੇ ਅਲੀ ਦੀਆਂ ਧੀਆਂ ਅਤੇ ਨੂੰਹਾਂ ਨੇ। ਉਦੋਂ ਸਈਦ ਟੁਰਦਾ ਟੁਰਦਾ ਗਰੀਬ ਕੋਲ ਆਏ, ਅਦਾ ਅਸਲਾਮ ਅਲੈਕਾ ਯਾ ਅਯੂਹਲ ਗਰੀਬ, ਉਹ ਗਰੀਬ ਸਦਾ ਮਨਾਲਾ ਮੇਰਾ ਸਲਾਮ। ਉਹਨੇ ਕਬਜ਼ਾ ਤਲਵਾਰ ਤੋਂ ਮੱਥਾ ਜਾ ਕੇ ਦੇ, ਕੌਣ ਹੈ ਗਰੀਬ ਨੂੰ ਸਲਾਮ ਕਰਨ ਵਾਲਾ? ਸਵੇਰ ਦਾ ਹੁਣ ਤਾਈਂ ਕੋਈ ਨੇਜ਼ਾ ਮਰੇਂਦਾ ਹੈ, ਕੋਈ ਤਲਵਾਰ ਮਰੇਂਦਾ ਹੈ, ਕੋਈ ਪੱਥਰ ਮਰੇਂਦਾ ਹੈ, ਕੋਈ ਤੀਰ ਮਰੇਂਦਾ ਹੈ, ਜਿਹਨੂੰ ਕੁਝ ਨਹੀਂ ਲੱਭਦਾ ਉਹ ਤੱਤੀ ਰੇਤ ਮੈਂ ਗਰੀਬ ਦਿਆਂ ਜ਼ਖਮਾਂ 'ਤੇ ਪੈਂਦਾ ਹੈ, ਤੂੰ ਕੌਣ ਹੈ ਗਰੀਬ ਨੂੰ ਸਲਾਮ ਕਰਨ ਵਾਲਾ? ਆਦਾ ਮੌਲਾ ਅੱਖੀ ਖੋਲ੍ਹ ਕੇ ਵੇਖ, ਤੇਰਾ ਸਈਦ ਆ ਗਿਆ। ਸਈਦ ਦੇ ਸਈਦ ਬਿਰਾ ਡਾਡੀ ਦੇਰ ਲਈ ਹੋਈ, ਸਈਦ ਵੇਲੇ ਜਦਾਂ ਮੇਰਾ ਗਾਜ਼ੀ ਟੁਰ ਗਿਆ, ਸਈਦ ਮੇਰੇ ਆਉਣ ਮੁਹੰਮਦ ਮਾਰੇ ਗਏ, ਸਈਦ ਮੇਰਾ ਅਸਗਰ ਟੁਰ ਗਿਆ, ਸਈਦ ਮੇਰੇ ਅਕਬਰ ਨੂੰ ਸਾਗ ਲੱਗ ਗਈ, ਸਈਦ ਮੇਰੀਆਂ ਭੈਣਾਂ ਦੇ ਵਾਲ ਖੁੱਲ੍ਹੇ ਨੇ, ਸਈਦ ਕਦਮਾਂ ਦੇ ਹੱਥ ਲਾ ਗਿਆ। ਦਾ ਮੌਲਾ ਨੌਕਰ ਨੂੰ ਦੇਰ ਦੀ ਮਾਫ਼ੀ ਦੇਵੇ ਆ, ਮੌਲਾ ਨੌਕਰ ਨੂੰ ਜੰਗ ਦੀ ਇਜਾਜ਼ਤ ਦੇ। ਸਈਦਾ ਦਾ ਕਿਵੇਂ ਇਜਾਜ਼ਤ ਦੇਵਾਂ, ਮੈਂ ਤਾਂ ਅੱਗੇ ਸਿਰਿਆਂ ਵਾਲੇ ਟੋਰੀ ਬੈਠਾ, ਮੈਂ ਤਾਂ ਅਕਬਰ ਟੋਰੀ ਬੈਠਾ, ਮੈਂ ਆਉਣ ਮੁਹੰਮਦ ਟੋਰੀ ਬੈਠਾ। ਸਈਦਾ ਦੇ ਮੌਲਾ ਜਦਾ ਗਾਜ਼ੀ ਨੇ ਰਿਹਾ, ਮੌਲਾ ਜਦਾ ਅਕਬਰ ਨੇ ਰਿਹਾ, ਮੌਲਾ ਜਦਾ ਹੋਰ ਜੇ ਮਹਿਮਾਨ ਟੋਰ ਬੈਠਾ ਹੈ, ਮੌਲਾ ਇਹਨਾਂ ਦੇ ਬਾਅਦ ਜ਼ਿੰਦਗੀ ਹਰਾਮ ਹੈ, ਅੱਲਾ ਦਾ ਨਾ ਹੀ ਮੈਨੂੰ ਜੰਗ ਦੀ ਇਜਾਜ਼ਤ ਦੇ। ਸਈਦਾ ਦੇ ਸਈਦ ਤੂੰ ਵੀ ਛੋੜੀ ਵੈਨਾ ਏ ਅੱਲਾ ਦੇ ਹਵਾਲੇ, ਉਹ ਜਵਾਨੋ ਸਈਦ ਮੈਦਾਨ ਚ ਸੋਹਣਾ ਜੰਗ ਲੜਿਆ, ਹਰ ਪਾਸੋਂ ਮਾਰੋ ਮਾਰੋ ਦੀ ਸਦਾਈਏ, ਤੀਰ ਮਰੇ ਦੇਨ ਸਈਦ ਤੇ ਅਸਰ ਨਹੀਂ ਕਰੇਂਦਾ, ਨੇਜ਼ੇ ਮਰੇ ਦੇਨ ਸਈਦ ਤੇ ਅਸਰ ਨਹੀਂ ਹੁੰਦਾ, ਤਲਵਾਰਾਂ ਮਰੇ ਦੇਨ ਸਈਦ ਨੂੰ ਨਹੀਂ ਲੱਗਦੀਆਂ। ਟੁਰਦਾ ਹੋਇਆ ਮੌਲਾ ਗੁਆਇਆ ਦਾ ਮੌਲਾ ਕੇ ਬਣਿਆ, ਨਾ ਤਲਵਾਰ ਅਸਰ ਕਰੇਂਦੀ ਏ, ਨਾ ਤੀਰ ਅਸਰ ਕਰੇਂਦੇ, ਨਾ ਨੇਜ਼ੇ ਅਸਰ ਕਰੇ ਦੇਨ, ਉੱਚਰ ਨਹੀਂ ਮੌਲਾ ਹੁਸੈਨ ਤੇ ਰੋਗਿਆ ਦਿਨ ਕਿਵੇਂ ਅਸਰ ਕਰਨ, ਜਿਹੜਾ ਤੀਰ ਤੇਰੇ ਪਾਸੇ ਆਉਂਦਾ ਏ ਮੇਰੀ ਮਾਂ ਬਤੂਲ ਆਪਣੇ ਹੱਥਾਂ ਨਾਲ ਦੂਜੇ ਪਾਸੇ ਮੋੜ ਦਿੰਦੀ ਏ, ਤੂੰ ਬਚ ਗਈ ਏ ਮੇਰੀ ਮਾਂ ਜ਼ਹਰਾ ਦੇ ਹੱਥ ਜ਼ਖਮੀ ਹੋ ਗਏ। ਅੱਜ ਰੁਕਮਿਨੁੱਲਾਹ ਇੱਕ ਵੈਣ ਹੋਰ, ਸਈਦਾ ਦਾ ਹੁਣ ਮਾਂਜ ਹੁਣ ਉਮੀਦ ਏ ਤੂੰ ਸ਼ਹੀਦ ਹੋ ਸੈਂ, ਜਵਾਨੋ ਸਈਦ ਦੂਜੀ ਵਾਰ ਮੈਦਾਨ ਚ ਆਏ, ਨਾ ਤਲਵਾਰ ਲੱਗੀ ਏ, ਨਾ ਤੀਰ ਲੱਗਾ ਏ, ਨਾ ਨੇਜ਼ੇ ਅਸਰ ਕੀਤਾ ਏ, ਲੜਦਾ ਹੋਇਆ ਮੌਲਾ ਕੋਇਆ ਦਾ ਮੌਲਾ ਕੇ ਬਣੇ, ਨਾ ਤਲਵਾਰ ਅਸਰ ਕਰੇਂਦੀ ਏ, ਨਾ ਤੀਰ ਅਸਰ ਕਰੇਂਦਾ ਏ, ਨਾ ਨੇਜ਼ੇ ਅਸਰ ਕਰੇਂਦੇ ਨੇ। ਸਈਦਾ ਦਾ ਸਈਦ ਕਿਵੇਂ ਅਸਰ ਕਰਨਾ, ਜੈ ਜਨਤਾ ਲੱਗੇ ਦੀਦੀਆਂ ਕੁਰਾਨ ਸਰ ਦੇ ਜਈ ਘੜੀਆ, ਖੈਮੇ ਤੋਂ ਮੂੰਹ ਕਰ ਗਏ ਹੁਸੈਨ ਫਰਮੇ ਦੇਨ ਕੁਰਾਨ ਰੱਖ ਛੋੜ ਮਹਿਮਾਨ ਥੱਕ ਵੀ ਆਈ, ਸਈਦਾ ਦਾ ਮੌਲਾ ਕਿਨੂੰ ਆ ਦਿਓ ਕੁਰਾਨ ਰੱਖ ਦੇ ਮਹਿਮਾਨ ਥੱਕ ਵੀ ਆਏ, ਸਈਦਾ ਦਾ ਸਈਦ ਤੂੰ ਮੈਦਾਨ ਦੇ ਪਾਸੇ ਮੈਂ ਨਾ ਮੇਰੀ ਚੌਂ ਸਾਲਾਂ ਦੀ ਸਕੀਨਾ ਕੁਰਾਨ ਸਰ ਦੇ ਚਾਈ ਖੜੀ ਏ, ਅਸਮਾਨ ਦਾ ਮੂੰਹ ਕਰ ਗਿਆ ਦੀਏ ਮੇਰਾ ਅੱਲਾਹ ਮੇਰੇ ਬਾਬੇ ਦਾ ਆਖਰੀ ਮਹਿਮਾਨ ਬਚਵੰਜੇ ਅਲਾ ਅਲਾ ਨਤੁਲ ਕਮ ਜ਼ਾਲਮ ਸਈ ਅਲ ਮੁਜ਼ਲਮ ਵੀ ਨਜ਼ਲਮ ਵਾਲੇ। ਸਾਮਾਇਨ ਮੁਹਤਰਮ, ਅਬ ਨਮਾਜ਼ ਕਾ ਵਕਫਾ ਹੋਗਾ ਤੋ ਅਜ਼ਾਨ ਹੋ ਗਈ, ਅਜ਼ਾਨ ਕੇ ਬਾਅਦ ਨਮਾਜ਼ ਕੇ ਬਾਅਦ ਇਨਸ਼ਾ ਅੱਲਾ ਦੂਸਰੀ ਨਿਸ਼ਤ ਦਾ ਆਗਾਜ਼ ਹੋਗਾ, ਤੋ ਮੈਂ ਅਪੀਲ ਕਰੂੰਗਾ ਕਿ ਸਾਹਮਣੇ ਵਾਸ਼ਰੂਮ ਔਰ ਵਜ਼ੂ ਕੀ ਜਗ੍ਹਾ ਵੀ ਮੌਜੂਦ ਹੈ, ਇੱਧਰ ਮਸਜਿਦ ਕਾ ਕਮਰਾ ਹੈ ਬੈਕ ਸਾਈਡ ਪਰ, ਯਹਾਂ ਨਮਾਜ਼ ਅਦਾ ਕਰੇਂ ਔਰ ਉਸਕੇ ਫੌਰਨ ਬਾਅਦ ਦੁਬਾਰਾ ਦੂਸਰੀ ਨਿਸ਼ਤ ਦਾ ਆਗਾਜ਼ ਹੋਗਾ। ਅੱਲਾਹੁਮਾ ਸੱਲ ਅਲਾ ਮੁਹੰਮਦ ਵਾਲ ਸਲਾਮ ਅਲੈ ਨਬੀ ਯਾ ਅਯੁਹੱਲਜ਼ੀਨਾ ਅਮਨੂ ਸੱਲੂ ਅਲੈਹਿ ਵਸੱਲਮੂ ਤਸਲੀਮਾ।